ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ 'ਚ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਦੀ ਬਹੁਤ ਅੱਛੀ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਦੀ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਵਿੱਚ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ 'ਚ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਵਿਲ ਗਿਵ ਦੈਮ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ 'ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ
ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। तो पेमेंट ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ ਸਰ, ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਦਾ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਲਈ, ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ,
ਡੀਸੀ ਸਾਹਿਬ ਵੀ ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ ਬਹੁਤ ਬਹੁਤ ਸੱਚੀ सुन लो पटाई के दुखी दवाऊंगा, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਅਸੀਂ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 घंटे तो देते हैं, कल ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਮੁੜ ਵਿੱਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੇ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕੋਰਸ ਵੀ ਕਰਾਤੇ ਇਹਨਾਂ ਵਿੱਚ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤੋਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2 2.5 ਸਾਲ ਹੋ ਗਏ ਨੇ।
ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਹਰਜੋਤ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੰਦੇ ਹਾਂ। ਆ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਵੀ ਵਿਲ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ। ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ। ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ, ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ। ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ,
ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, ਤਿੰਨ ਐਪੀਸੋਡ ਜੁਲਾਈ ਚ ਵੀ ਭੇਜੇ ਜਾਂਦੇ ਨੇ, ਤਿੰਨ ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ ਤਿੰਨਾਂ ਦੇ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਹੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੋ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘੱਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, बच्चे जा रहे हैं, आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ, ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦਿੱਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੇ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਰੰਟਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਆਊਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ ਕਿੰਨਾ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ, 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ। ਬੱਚੇ
ਬੱਚੇ ਤੋਂ ਅਸੀਂ ਨਹੀਂ ਪੇਮੈਂਟ ਕਰਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਭੇਜਿਆ। ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ ਜੀ ਤੁਹਾਡੇ ਲਈ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨੇ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, बच्चे जा रहे हैं, आ रहा हूँ आ रहा हूँ सर, बस आ गया। ਥੈਂਕ ਯੂ, ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ, ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਪਰਮਾਤਮਾ ਕਰੇ। ਬਹੁਤ ਬਹੁਤ ਧੰਨਵਾਦ।
24 ਘੰਟੇ ਤੋਂ ਦਿੱਤਾ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੇ ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ ਆਪਾਂ ਇੱਕ ਦੋ ਏਜੰਟਾਂ ਦੀ ਹੋਰ ਵਿੱਚ ਉਹਨਾਂ ਕੋਲ ਜਾਣਾ ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਾਨੂੰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦੇਣ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤੋਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਤੇ ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ।
ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਪੈਂਟਿੰਗ ਕਰ ਸਕਦਾ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਆਊਟ ਦੇ ਦਿੱਤੇ ਆ। ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ, 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ ਜੀ ਤੁਹਾਡੇ ਲਈ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ, ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ, ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲਏਗੇ ਅਸੀਂ ਵਾਪਸ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ। IDP ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ।
ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਨਹੀਂ ਦਿਆ ਨਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ ਤੁਸੀਂ ਬਾਹਰ ਤਾਮ ਜਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤੇ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ। ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, पीछे जा रहा आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਬਹੁਤ ਸੱਚੀ। सुन लो पटाई के दुखी तो होगा, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ। ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 घंटे तो देते हैं, कल आप फिर आ रहे हैं भाई साहब, कल कुछ और नज़ारे नाल आवांगे। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ। बस ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਮੁੱਖ ਚ ਉਹਨਾਂ ਕੋਲ ਜਾਣਾ। तुसी जाओ, कोई गल नहीं। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। की गारंटी लेने भी कितनी देर तक है तुसी बच्चों ਨੂੰ ਬਾਹਰ ਭੇਜੋਗੇ? तर ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਜਾਵਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦੇਣ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ
ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਹੈ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ ਤੇ ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਅਸੀਂ ਸਰ ਕਿੰਨੀ ਦੇਰ ਹੋ ਗਈ? 2 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚੇ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਮੇਰੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜਾ ਰਹੇ ਨੇ। ਹਾਂ। ਦੇ ਦਿੰਦੇ ਆ। ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ। ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ। ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਵੇਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਵੇਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ। ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ? ਰਿਕਮੈਂਡ ਤੁਸੀਂ ਕੀਤੇ ਆ। ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨਹੀਂ ਹੁੰਦਾ ਜੀ ਤੁਹਾਡੇ ਲਈ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਆ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ।
ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ, ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा बच्चे जा रहे आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਹੋਣਾ, ਕੋਈ ਜਾਣਾ ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ
ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ। ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ। ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਆਊਟ ਦੇ ਦਿੰਦੇ ਆ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ
ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹ give them 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। पेमेंट ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨਹੀਂ ਹੁੰਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ, ਧਿਆਨ ਨਾਲ ਮੇਰੀ ਗੱਲ ਸੁਣੋ। ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ ਨੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੇ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ।
ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ, ਬਾਕੀ ਏਜੰਟਾਂ ਨੇ ਵੀ ਮੋੜੇ ਆ। ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ रहा नीचे जा रहा आ रहा हूँ आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ ਬਹੁਤ ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ, ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ। ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਹੋਣਾ, ਕੋਈ ਜਾਣਾ ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੇ ਟੇਕ ਤੇ ਜਾਵਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ। ਕੈਨੇਡਾ ਦਾ
पढ़ाई का अरेंजमेंट कर लें। हाँ जी जैसी कोशिश कर रहे हैं कि दोबारा जो कनाडा जाके अपनी पढ़ाई दोबारा स्टार्ट कर सकें। कदों 2 साल तो इन्होंने हो गए बच्चों ਨੂੰ ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ ਸਰ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। सर ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਹਰਜੋਤ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ। ਹਾਂ। ਨੋਟ ਦੇ ਦਿੰਦੇ ਹਾਂ। ਆ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਵੀ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ। ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ। ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ। ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ, ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ। ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ। ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ। ਠੀਕ ਹੈ, ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ
ਤੁਹਾਨੂੰ ਪਤਾ ਹੋਊਗਾ ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ ਥਰਡ ਫੋਰਥ ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਤਾਂ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੋ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦਿੱਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गए, बच्चे जा रहे हैं, आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ। ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ
ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ ਕਿੰਨਾ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ।
ਬੱਚੇ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ। ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਲਈ, ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ, ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ, ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गए, बच्चे जा रहे हैं, आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੂਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਜ਼ਿੰਦਗੀਆਂ ਬਚਾ ਰਹੇ ਸਰ।
ਧੰਨਵਾਦ ਬਾਬਾ ਜੀ। 24 ਘੰਟੇ ਤੋਂ ਦਿੱਤੇ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ ਆਪਾਂ ਇੱਕ ਦੋ ਏਜੰਟਾਂ ਦੀ ਮੁੱਖ ਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਾਨੂੰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਨੇ ਅਪਰੂਵ ਕਾਲਜ ਸੀ, ਹਾਂ। ਤੇ ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਇਨ ਕੇਸ ਜੇ ਮੇਰੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ,
ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ। ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ। ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਪੈਂਟਿੰਗ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਹਰਜੋਤ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਆਊਟ ਦੇ ਦਿੰਦੇ ਹਾਂ। ਆ। ਉਹਦੇ 'ਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਵੀ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਜੀ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲਏਗੇ ਅਸੀਂ ਵਾਪਸ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰਨਾ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ।
ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਾ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ IDP ਨੇ ਮੈਂ ਪੈਸੇ ਲਏ ਨਹੀਂ ਤਾਂ ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤੇ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ रहा पीछे जा रहा आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੂਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ। ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੱਗੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੇ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਤੁਹਾਡੀ ਜਗ੍ਹਾ ਛੱਡ ਦੇਣ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ
ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ। ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚੇ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ। ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲਾ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਪ੍ਰਿੰਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ। ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਵੇਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਵੇਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਜੀ ਤੁਹਾਡੇ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ।
ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, 10 ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ, ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਤਾਂ ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਅਸੀਂ ਨਹੀਂ ਭੇਜ ਐਸਾ ਥੋੜੀ ਜਿਹੀ ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ, ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੋ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा पीछे जा रहा आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਨੂੰ ਤੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਬੱਚੇ ਹੋਣਾ ਕੋਈ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ
ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਲਈ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ। ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ। ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਆਊਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ
ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਵੀ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਉਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ, ਧਿਆਨ ਨਾਲ ਮੇਰੀ ਗੱਲ ਸੁਣੋ। ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰਨਾ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ ਨੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ।
ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ, ਬਾਕੀ ਏਜੰਟਾਂ ਨੇ ਵੀ ਮੋੜੇ ਆ। ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा पीछे जा रहा हूँ आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ ਬਹੁਤ ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੱਗੇ। ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਹੋਣਾ, ਕੋਈ ਜਨਾਬ ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ। ਕੈਨੇਡਾ ਦਾ ਪ੍ਰਾਈਜ਼
हाँ जी कारण जैसी कोशिश कर रहे हैं कि दोबारा जो कनाडा जाके अपनी पढ़ाई दोबारा स्टार्ट कर सकें। कदों 2 साल तो इन्होंने हो गए बच्चों को वैसे कितनी 2 साल हो गए। कितनी देर हो गई? 2 साल। है 3 साल हो गए सर। 2-2.5 ਸਾਲ ਹੋ ਗਏ ਨੇ ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ सर ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਵਿੱਚ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ ਰਾਈਟ ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ ਤੁਹਾਡੇ ਥਰੂ ਹੀ ਗਿਆ ਨਾ ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ ਤੁਸੀਂ ਸਾਰਾ ਕੁਝ ਮੀਡੀਆ ਯੂ ਆਰ ਦਾ ਮੀਡੀਏਟਰ ਰਾਈਟ ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ ਤੁਹਾਨੂੰ ਅਸੀਂ ਹਰਜੋਤ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜਾ ਰਹੇ ਨੇ ਨੋਟ ਦੇ ਦਿੱਤੇ ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ ਠੀਕ ਹੈ ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਵੀ ਵਿਲ ਗਿਵ them 101% ਸਪੋਰਟ ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਠੀਕ ਹੈ ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ ਜ਼ਿੰਦਗੀ ਵੀ ਖਰਾਬ ਕਰਤੀ ਇਹਨਾਂ ਨੂੰ ਕਰਜ਼ਾਈ ਵੀ ਕਰਤਾ ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ ਮੇਰੀ ਗੱਲ ਸੁਣੋ ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਠੀਕ ਹੈ ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ ਅਸੀਂ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ ਰਿਕਮੈਂਡ ਤੁਸੀਂ ਕੀਤੇ ਆ ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ ਨਹੀਂ ਇੱਕ ਮਿੰਟ ਦੋਸਤ ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ ਯਾਰ ਮੇਰੀ ਗੱਲ ਸੁਣੋ ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ ਮੇਰੀ ਵਾਰਨਿੰਗ ਸਮਝ ਲਓ ਜੋ ਮਰਜ਼ੀ ਸਮਝ ਲਓ ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ ਠੀਕ ਹੈ ਸੁਣੋ ਮੇਰੀ ਗੱਲ ਸਤੰਬਰ ਤੱਕ ਸਾਡੇ ਕੋਲ ਰਹੇਗੀ ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ ਕੁਝ ਵੀ ਕਾਰੋਬਾਰ ਕਰਾਂਗੇ ਠੀਕ ਹੈ ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ ਜੋ ਅਸੀਂ ਕਰਨੀ ਅਸੀਂ ਕਰ ਲਾਂਗੇ ਰਾਈਟ ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ
ਤੁਹਾਨੂੰ ਪਤਾ ਹੋਊਗਾ ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ ਥਰਡ ਫੋਰਥ ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦੇ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਹੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ ਚ ਬੱਚੇ ਜਾਂਚ ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा पीछे जा रहा आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ। ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ
ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ।
ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। तो नहीं तुसी ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਗਏ ਅਸੀਂ ਵਾਪਸ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ, आ रहा हूँ सर, बस आ गए। ਥੈਂਕ ਯੂ, ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ।
ਧੰਨਵਾਦ ਬਾਬਾ ਜੀ। 24 ਘੰਟੇ ਤੋਂ ਦਿੱਤੇ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਕਰਾਂਗੇ, ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਾਨੂੰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ
ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਏਟਰ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਪੈਂਟਿੰਗ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੰਦੇ ਹਾਂ। ਆ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚੱਲ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਇੰਡੀਆ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਜੀ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਯਾਰ ਮੇਰੀ ਗੱਲ ਸੁਣੋ, ਇਹ ਤਾਰਾਂ ਨਾਲ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ? ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ? ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ
ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦੇਣਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ, आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो, पटाई के दुखी दवाऊंगा, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 घंटे तो देते हैं, कल ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਤੇ ਜਾਵਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ
ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕੰਟੈਕਟ ਕਰ ਸਕਦੇ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਪ੍ਰਿੰਟ ਦੇ ਦਿੰਦੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ ਦੈਮ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ
ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, 10 ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਨਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਤੇ ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ, ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘੱਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा नीचे जा रहा आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ, ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ
ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤੋਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2-2.5 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਕਰ ਸਕਦਾ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜ੍ਹਾ ਰਹੇ ਨੇ, ਹਾਂ। ਨੋਟ ਦੇ ਦਿੰਦੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ
ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਵੀ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਦਾ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਲਈ, ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦੇ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ,
ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ, ਬਾਕੀ ਏਜੰਟਾਂ ਨੇ ਵੀ ਮੋੜੇ ਆ। ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦਿੱਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦਿੱਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕਿਸ਼ੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜੀ, ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ?
ਜਾਣਾ ਚਾਹੁੰਦੇ ਸੀ ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ ਅਸੀਂ ਸਰ ਕਿੰਨੀ ਦੇਰ ਹੋ ਗਈ 2 ਸਾਲ ਹੋ ਗਏ 2 2.5 ਸਾਲ ਹੋ ਗਏ ਨੇ ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਤੇ ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ ਇੱਕ ਮਿੰਟ ਮੇਰੀ ਗੱਲ ਸੁਣੋ ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ ਸਰ ਅਸੀਂ ਜਿਹੜੀ ਅਗਲੀ ਇਨਟੇਕ ਹੈ ਸਤੰਬਰ ਦੇ ਵਿੱਚ ਹੈ ਅਸੀਂ ਸਤੰਬਰ ਦੀ ਇਨਟੇਕ ਚ ਭੇਜਾਂਗੇ ਨਾ ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ ਐਸਾ ਅਸੀਂ ਦੇਖਾਂਗੇ ਉਹਦਾ ਹੱਲ ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ ਰਾਈਟ ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ ਤੁਹਾਡੇ ਥਰੂ ਹੀ ਗਿਆ ਨਾ ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ ਤੁਸੀਂ ਸਾਰਾ ਕੁਝ ਮੀਡੀਆ ਯੂ ਆਰ ਦਾ ਮੀਡੀਏਟਰ ਰਾਈਟ ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ ਫਿਊਚਰ ਵੀ ਖਰਾਬ ਹੋ ਗਿਆ ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜਾ ਰਹੇ ਨੇ ਆਊਟ ਦੇ ਦਿੱਤੇ ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ ਠੀਕ ਹੈ ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ them 101% ਸਪੋਰਟ ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਠੀਕ ਹੈ ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਵੇਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ ਕਈ ਬੱਚਿਆਂ ਦਾ ਹੋਵੇਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ ਜ਼ਿੰਦਗੀ ਵੀ ਖਰਾਬ ਕਰਤੀ ਇਹਨਾਂ ਨੂੰ ਕਰਜ਼ਾਈ ਵੀ ਕਰਤਾ ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ ਨਹੀਂ ਦੇਖੋ ਮੇਰੀ ਦੋਸਤ ਮੇਰੀ ਗੱਲ ਸੁਣ ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ तो पेमेंट ਅਸੀਂ ਨਹੀਂ ਲੈਂਦੇ तो नहीं ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਠੀਕ ਹੈ ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ ਰਿਕਮੈਂਡ ਤੁਸੀਂ ਕੀਤੇ ਆ ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ ਨਹੀਂ ਇੱਕ ਮਿੰਟ ਦੋਸਤ ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ ਯਾਰ ਮੇਰੀ ਗੱਲ ਸੁਣੋ ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ ਮੇਰੀ ਵਾਰਨਿੰਗ ਸਮਝ ਲਓ ਜੋ ਮਰਜ਼ੀ ਸਮਝ ਲਓ ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ ਠੀਕ ਹੈ ਸੁਣੋ ਮੇਰੀ ਗੱਲ ਸਤੰਬਰ ਤੱਕ ਸਾਡੇ ਕੋਲ ਰਹੇਗੀ ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ ਕੁਝ ਵੀ ਕਾਰੋਬਾਰ ਕਰਾਂਗੇ ਠੀਕ ਹੈ ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ ਜੋ ਅਸੀਂ ਕਰਨੀ ਅਸੀਂ ਕਰ ਲਾਂਗੇ ਰਾਈਟ ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ
ਤੁਹਾਨੂੰ ਪਤਾ ਹੋਊਗਾ ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ ਥਰਡ ਫੋਰਥ ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ ਨੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦੇ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, पीछे जा रहा हूँ, आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ। ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਸਤੰਬਰ ਦੇ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ
ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਹੈ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫਿਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਏਟਰ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ ਦਿਓ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲਾਈ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਆਊਟ ਦੇ ਦਿੰਦੇ ਆ। ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ give them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ।
ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। सर एक इम्पोर्टेंस में तो थोड़ा बच्चे तो पेमेंट ਅਸੀਂ ਨਹੀਂ ਲੈਂਦੇ तो नहीं ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ। ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ ਜੀ ਤੁਹਾਡੇ ਲਈ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਆ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਤੇ ਪੈਸੇ ਅਸੀਂ ਨੇ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਅਸੀਂ ਨਹੀਂ ਭੇਜ ਐਸਾ ਤੁਹਾਨੂੰ ਸਰ ਥੋੜੀ ਜਿਹੀ ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, पीछे जा रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो, पढ़ाई के दुखी तो होगा। ਠੀਕ ਹੈ ਜੀ, ਧੰਨਵਾਦ।
ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੂਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤੋਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2-2.5 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ।
ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇਨਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਦੇ, ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲਾਈ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਪ੍ਰਿੰਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ them 101% ਹਾਂ। ਸਪੋਰਟ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਵੇਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਵੇਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਇੱਕ ਮਿੰਟ ਇਸ ਵਿੱਚ ਥੋੜਾ ਜੇ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਉਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇੰਨਾ ਵੀ ਹੁੰਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲਏਗੇ ਅਸੀਂ ਵਾਪਸ। ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ? ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਬਣਾਉਣ ਲੱਗੇ। ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ। 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ
ਜਾਂਚ ਮਦਦ ਕਰ ਰਹੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा पीछे जा रहा आ रहा हूँ आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ ਜੀ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ। ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ 'ਚ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ। ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ
ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਵਿੱਚ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਕਰ ਸਕਦੇ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇ ਕਿ ਮੁਝੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਇੰਡੀਆ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ, 2.5 ਸਾਲ ਹੋ ਗਏ। ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਦਾ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ।
ਤਰ੍ਹਾਂ ਹੁੰਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਗਣ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ, ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਨਹੀਂ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ, ਮੈਨੂੰ ਲੈਟ ਦੈਮ ਨੋ ਬਈ, ਇਹ ਦੱਸੋ ਮੈਨੂੰ ਕੀ ਹੈ। ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ, ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, बच्चे जा रहे हैं, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਥੇ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਰੂਮ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ, ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ, ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ
ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ 3 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਪ੍ਰਿੰਟ ਆਊਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ
बिना 1 रुपया खर्चे दोबारा तो ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ 'ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। तो पेमेंट ਅਸੀਂ ਨਹੀਂ ਲੈਂਦੇ। तो नहीं ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਦਾ ਵੱਡਾ ਇੰਨਾ ਨਹੀਂ ਆਉਂਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾਂ ਨਾਲ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ। IDP ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ। ਕਮਿਸ਼ਨ ਵੀ ਤੁਹਾਨੂੰ, ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ,
ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ, ਬਾਕੀ ਏਜੰਟਾਂ ਨੇ ਵੀ ਮੋੜੇ ਆ। ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, बच्चे जा रहे हैं, आ रहा हूँ आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ ਬਹੁਤ ਬਹੁਤ ਸੱਚੀ। सुन लो पटाई के दुखी तो हुआ है, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 घंटे तो देते हैं, कल ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਮੁੜ ਵਿੱਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਸਤੰਬਰ ਦੀ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦੇਣ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ?
ਸਰ ਅਸੀਂ ਇਹਨਾਂ ਦੀ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ ਅਸੀਂ ਸਰ ਕਿੰਨੀ ਦੇਰ ਹੋ ਗਈ 2 2.5 3 ਸਾਲ ਹੋ ਗਏ ਦੋ 2.5 ਸਾਲ ਹੋ ਗਏ ਨੇ ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਨੇ ਅਪਰੂਵ ਕਾਲਜ ਸੀ ਤੇ ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ ਇੱਕ ਮਿੰਟ ਮੇਰੀ ਗੱਲ ਸੁਣੋ ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ ਸਰ ਅਸੀਂ ਜਿਹੜੀ ਅਗਲੀ ਇਨਟੇਕ ਹੈ ਸਤੰਬਰ ਦੇ ਵਿੱਚ ਹੈ ਅਸੀਂ ਸਤੰਬਰ ਦੀ ਇਨਟੇਕ ਚ ਭੇਜਾਂਗੇ ਨਾ ਇਨ ਕੇਸ ਜੇ ਫਿਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ ਸਰ ਅਸੀਂ ਦੇਖਾਂਗੇ ਉਹਦਾ ਹੱਲ ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ ਗੱਲ ਤਾਂ ਆਪਾਂ ਇਨਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ ਰਾਈਟ ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ ਤੁਹਾਡੇ ਥਰੂ ਹੀ ਗਿਆ ਨਾ ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ ਤੁਸੀਂ ਸਾਰਾ ਕੁਝ ਮੀਡੀਆ ਯੂ ਆਰ ਦਾ ਮੀਡੀਏਟਰ ਰਾਈਟ ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ ਫਿਊਚਰ ਵੀ ਖਰਾਬ ਹੋ ਗਿਆ ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ ਹਾਂ। Print ਦੇ ਦਿੱਤੇ ਆ। ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ ਹਾਂ। ਠੀਕ ਹੈ ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਏਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ ਜ਼ਿੰਦਗੀ ਵੀ ਖਰਾਬ ਕਰਤੀ ਇਹਨਾਂ ਨੂੰ ਕਰਜ਼ਾਈ ਵੀ ਕਰਤਾ ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ ਨਹੀਂ ਦੇਖੋ ਮੇਰੀ ਦੋਸਤ ਮੇਰੀ ਗੱਲ ਸੁਣ ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਤੇ ਆਂਦੀ ਨਹੀਂ ਪੇਮੈਂਟ ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਠੀਕ ਹੈ ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ ਰਿਕਮੈਂਡ ਤੁਸੀਂ ਕੀਤੇ ਆ ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਜੀ ਤੁਹਾਡੇ ਅਸੀਂ ਰਿਕਮੈਂਡ ਤਾਂ ਕਰਦੇ ਸਰ ਨਹੀਂ ਇੱਕ ਮਿੰਟ ਦੋਸਤ ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ ਯਾਰ ਮੇਰੀ ਗੱਲ ਸੁਣੋ ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ ਮੇਰੀ ਵਾਰਨਿੰਗ ਸਮਝ ਲਓ ਜੋ ਮਰਜ਼ੀ ਸਮਝ ਲਓ ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਗਏ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ ਠੀਕ ਹੈ ਸੁਣੋ ਮੇਰੀ ਗੱਲ ਸਤੰਬਰ ਤੱਕ ਸਾਡੇ ਕੋਲ ਰਹੇਗੀ ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ ਕੁਝ ਵੀ ਕਾਰੋਬਾਰ ਕਰਾਂਗੇ ਠੀਕ ਹੈ ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ ਜੋ ਅਸੀਂ ਕਰਨੀ ਅਸੀਂ ਕਰ ਲਾਂਗੇ ਰਾਈਟ ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ ਇਹ ਹੁਣ ਤੁਹਾਨੂੰ
ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਏਡੇ AC ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ ਤੇ ਬਾਕੀ ਏਜੰਟਾਂ ਨੇ ਮੋੜੇ ਤੇ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੋ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, पीछे जा रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो पटा एक दुखी दवाऊंगा, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੁਹਾਨੂੰ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆ, ਆਪਾਂ ਅੱਗੇ ਗੱਲ ਸਮਝ ਲੈਂਦੇ। ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਵਿੱਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ 'ਚ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ
ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਕਿੰਨੀ ਦੇਰ ਹੋ ਗਈ? 2 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਕਰ ਸਕਦਾ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜਾ ਰਹੇ ਨੇ, ਹਾਂ। ਪ੍ਰਿੰਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ, ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ।
ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ। ਸਰ ਕਮਿਸ਼ਨ ਦਾ ਵੱਡਾ ਇੰਨਾ ਵੀ ਹੁੰਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ, ਮੈਨੂੰ ਲੈਟ ਦੈਮ ਨੋ ਬਈ, ਇਹ ਦੱਸੋ ਮੈਨੂੰ ਕੀ ਹੈ। IDP ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ, ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ रहा पीछे जा रहा आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਥੇ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ।
24 ਘੰਟੇ ਤੋਂ ਦਿੱਤੇ ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ ਤੁਸੀਂ ਜਾਓ ਕੋਈ ਗੱਲ ਨਹੀਂ ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਤੇ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਦੀ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ 3 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ
ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ, ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜਾ ਕੇ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ, 2.5 ਸਾਲ ਹੋ ਗਏ। तो पेमेंट ਅਸੀਂ ਨਹੀਂ ਲੈਂਦੇ। तो नहीं ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਦਾ ਵੱਡਾ ਇੰਨਾ ਨਹੀਂ ਹੁੰਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ 'ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ? ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ? ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ? IDP ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ।
ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਾ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ IDP ਨੇ ਮੈਂ ਪੈਸੇ ਲਏ ਨਹੀਂ ਤਾਂ ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गए, बच्चे जा रहे हैं, आ रहा हूँ, आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो, ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ। ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ? ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਸਤੰਬਰ ਦੇ ਡੇਟ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦੇਣ ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ TV ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ
ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਨੇ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ। ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ? ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ। ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਮੇਰੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਏਟਰ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਦੱਸ। ਹਾਂਜੀ। ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਆਊਟ ਦੇ ਦਿੱਤੇ ਆ। ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ। ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। तो पेमेंट ਅਸੀਂ ਨਹੀਂ ਲੈਂਦੇ। तो नहीं ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨਹੀਂ ਹੁੰਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤਾਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ।
ਤਰ੍ਹਾਂ ਹੁੰਦਾ ਹੈ, ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਜਾਣ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨੇ 2 ਸਾਲ ਸਰ ਅਸੀਂ ਪੈਸੇ ਲਏ ਨਹੀਂ, ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਨਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ। ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚਿਆਂ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਸਰ ਐਸਾ ਹੈ, ਅਸੀਂ ਨਹੀਂ ਭੇਜ ਐਸਾ ਤੁਹਾਨੂੰ ਸਰ ਥੋੜੀ ਜਿਹੀ ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਨਹੀਂ ਦਿਆਂਗਾ। ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गया, पीछे जा रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो, पढ़ाई के दुखी दवाऊंगा, ਠੀਕ ਹੈ ਜੀ, ਧੰਨਵਾਦ। लड़ाई नाल लड़े हो। ਨਾਲ ਆ ਜੀ। ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤਾਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਹੈ, ਆਪਾਂ ਅੱਗੇ ਗੱਲ ਸਮਝ ਲੈਂਦੇ। ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਗਰੁੱਪ ਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ
ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਪੜ੍ਹਨ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਭੇਜਾਂਗੇ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਪੈਂਟਿੰਗ ਕਰ ਸਕਦਾ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲਾਈ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਪੜਾ ਰਹੇ ਨੇ, ਹਾਂ। ਆਊਟ ਦੇ ਦਿੱਤੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ
ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ them 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਚ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ, ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਚ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ, ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰਨਾ, ਰਾਈਟ। ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ ਨੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ, ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ,
ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ ਏਸੀ ਲਾਏ ਨੇ, ਤੁਸੀਂ ਬਾਹਰ ਤਾਮਝਾਮ ਲਾਇਆ ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ, ਬਾਕੀ ਏਜੰਟਾਂ ਨੇ ਵੀ ਮੋੜੇ ਆ ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, ਡੀਸੀ ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ ਹੋ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵਾਧੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਬਹੁਤ ਸੱਚੀ। सुन लो, ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ, ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆ, ਆਪਾਂ ਅੱਗੇ ਗੱਲ ਸਮਝ ਲੈਂਦੇ। ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ ਇੱਕ ਦੋ ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ, ਵੀਡੀਓ ਦਿਖਾ ਦਾਂਗੇ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ ਤੇ ਜਾਵਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ
ਕੈਨੇਡਾ ਬੜੇ ਜਾਣਾ ਚਾਹੁੰਦੇ ਸੀ ਤੇ ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ ਹਾਂਜੀ ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ ਹਾਂ। ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਵਿੱਚ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੇ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ। ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਇੰਡਲੀ ਗੱਲ ਸੁਣੋ। ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ। ਹਾਂ। ਨੋਟ ਦੇ ਦਿੰਦੇ ਹਾਂ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਗਿਵ ਦਾ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਹੈ। ਠੀਕ ਹੈ, ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ। ਪਰ ਕੈਨੇਡਾ ਦੇ ਵਿੱਚ ਜਾ ਕੇ ਕਈਆਂ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ। ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ। ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਤੋਂ ਪੇਮੈਂਟ ਅਸੀਂ ਨਹੀਂ ਲੈਂਦੇ। ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਇੰਡਲੀ ਗੱਲ ਸੁਣੋ ਨਾ। ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ। ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਕੋਲ ਉੱਤੇ ਆਂਦੀ ਨਹੀਂ ਪੇਮੈਂਟ। ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉੱਥੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ? ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ। ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ। ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ, ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ 2 ਸਾਲ ਸਰ ਅਸੀਂ ਪੈਸੇ ਲੈ ਕੇ ਅਸੀਂ ਵਾਪਸ ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ? ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ। ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ? ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ? ਅਸੀਂ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ।
ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰੇ ਨਾਲ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ ਥਰਡ ਫੋਰਥ ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦੇ ਵਿੱਚ ਤੁਸੀਂ ਲਾ ਲਓ 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਹੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਤਾਂ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ ਬਈ ਇਹ ਦੱਸੋ ਮੈਨੂੰ ਕੀ ਹੈ ਆਈਡੀਪੀ ਇੰਡੀਆ ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲਾਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ? ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਆਈਡੀਪੀ ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ, ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਛੋਟੀ ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ ਇਹਨੂੰ। ਧੰਨਵਾਦ ਸਰ। पंडित जी मैं आ गया, नीचे जा रहा हूँ, आ रहा हूँ सर, बस आ गया। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो ਤੁਹਾਡਾ ਇੱਕ ਦੁੱਖੀ ਦਵਾਉਂਗਾ। ਠੀਕ ਹੈ ਜੀ, ਧੰਨਵਾਦ। ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਫੋਨ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਵੀ ਜ਼ਿੰਦਗੀਆਂ ਬਚਾ ਰਹੇ ਸਰ। ਬਹੁਤ ਧੰਨਵਾਦ। 24 ਘੰਟੇ ਤੋਂ ਦੇਤੇ ਆ, ਕੱਲ ਨੂੰ ਆਪਾਂ ਫੇਰ ਆ ਰਹੇ ਹਾਂ ਭਾਈ ਸਾਹਿਬ। ਕੱਲ ਨੂੰ ਕੁਝ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੱਗੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ। ਆਪਾਂ 1-2 ਏਜੰਟਾਂ ਦੀ ਹੋਰ ਬੱਚੇ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ MLA ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਡੇਟ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਡੇਟ 'ਚ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ।
ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਫਿਰ ਅਸੀਂ ਇਹਨਾਂ ਨੇ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2 ਸਾਲ ਹੋ ਗਏ। 2-2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਕਾਲਜ ਸੀ, ਉਹ ਕਾਲਜ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਨੂੰ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੀ ਹੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ ਨਾ। ਇਨ ਕੇਸ ਜੇ ਫੇਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ ਹੱਲ। ਇਸ ਵੇਲੇ ਤੇ ਦੇਖੋ ਸਰ, ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ, ਗੱਲ ਤਾਂ ਆਪਾਂ ਇੰਸਟੈਂਟਲੀ ਕਰੀਏ। ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ। ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ, ਰਾਈਟ? ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ, ਤੁਹਾਡੇ ਥਰੂ ਹੀ ਗਿਆ ਨਾ। ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ। ਤੁਸੀਂ ਸਾਰਾ ਕੁਝ ਮੀਡੀਆ, ਯੂ ਆਰ ਦਾ ਮੀਡੀਏਟਰ, ਰਾਈਟ? ਤੁਸੀਂ ਆਪਣੀ ਵਿੱਚੋਂ ਫੀਸ ਲਈ ਆ, ਜੋ ਵੀ ਤੁਹਾਡਾ ਸਿਸਟਮ ਹੁੰਦਾ। ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ, ਜਿਨ੍ਹਾਂ ਦਾ ਗੈਪ ਵੀ ਪੈ ਗਿਆ, ਫਿਊਚਰ ਵੀ ਖਰਾਬ ਹੋ ਗਿਆ। ਸਰ ਇੱਕ ਮਿੰਟ ਮੇਰੀ ਸਰ ਕਾਈਂਡਲੀ ਦੱਸ। ਹਾਂਜੀ, ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ। ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ, ਹਾਂ। ਨੋਟ ਦੇ ਦਿੰਦੇ ਹਾਂ। ਆ। ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ। ਹਾਂ। ਠੀਕ ਹੈ, ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ। ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ। ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹਾਂ। ਠੀਕ ਹੈ। ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ, ਪਰ ਕੈਨੇਡਾ ਦੇ ਵਿੱਚ ਜਾ ਕੇ ਇੰਡੀਆ ਦਾ ਬੱਚਿਆਂ ਦਾ ਹੋਏਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ, ਕਈ ਬੱਚਿਆਂ ਦਾ ਹੋਏਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ। ਤੇ ਅਸੀਂ ਇਹਨਾਂ ਦੀ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ। ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ, ਇਹਨਾਂ ਨੂੰ ਕਰਜ਼ਾਈ ਵੀ ਕਰਤਾ, ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ। ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਸਾਡੇ ਬੱਚਿਆਂ ਨੂੰ? ਨਹੀਂ ਦੇਖੋ ਮੇਰੀ ਦੋਸਤ, ਮੇਰੀ ਗੱਲ ਸੁਣੋ, ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ, ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ।
ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ। ਸਰ ਇੱਕ ਮਿੰਟ ਇਸ ਵਿੱਚ ਥੋੜਾ ਜੇ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ तो नहीं तुसी ਤੁਹਾਡੇ ਥਰੂ ਤਾਂ ਗਈ ਹੈ ਨਾ। ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ, ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ, ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਂਦੀ ਨਹੀਂ ਪੇਮੈਂਟ, ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ। ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ, ਕਿਸੇ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਠੀਕ ਹੈ, ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ। ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਨੇ ਅਪਰੂਵ ਕੀਤੇ ਕਾਲਜ ਹੁੰਦੇ ਆ। ਅਸੀਂ ਉਸੇ ਬੱਚਿਆਂ ਨੂੰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ, ਰਿਕਮੈਂਡ ਤੁਸੀਂ ਕੀਤੇ ਆ। ਸਰ ਕਮਿਸ਼ਨ ਤਾਂ ਵੱਡਾ ਇੰਨਾ ਨਹੀਂ ਹੁੰਦਾ ਅਸੀਂ ਰਿਕਮੈਂਡ ਤਾਂ ਕਰਦੇ ਸਰ। ਨਹੀਂ ਇੱਕ ਮਿੰਟ ਦੋਸਤ, ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਫਲਾਣੇ ਕਾਲਜ ਫੀਸ ਜਮ੍ਹਾਂ ਕਰਾਣੀ ਆ, ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ। ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ, ਯਾਰ ਮੇਰੀ ਗੱਲ ਸੁਣੋ, ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ। ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ, ਮੇਰੀ ਵਾਰਨਿੰਗ ਸਮਝ ਲਓ, ਜੋ ਮਰਜ਼ੀ ਸਮਝ ਲਓ। ਆਪਾਂ ਇਹਨਾਂ ਬੱਚਿਆਂ ਨੂੰ ਪੈਸੇ ਵਾਪਸ ਕਰਨੇ ਆ, ਜਿੱਦਾਂ ਤੁਸੀਂ ਦੱਸੋ ਕਿੱਦਾਂ ਕਰਦੇ ਹੋ। ਇਹਨਾਂ ਨੇ ਨਹੀਂ ਤੁਹਾਡੇ ਕੋਲੋਂ ਕੁਝ ਵੀ ਕਰਾਉਣਾ। ਪੈਸੇ ਅਸੀਂ ਨਹੀਂ 2 ਸਾਲ ਸਰ ਅਸੀਂ ਪੈਸੇ ਲੈ ਨਹੀਂ, ਅਸੀਂ ਵਾਪਸ ਫਿਰ ਸਰ ਏਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਇੱਥੇ ਬੱਚੇ ਕਾਰੋਬਾਰ ਕਰਨਗੇ, ਅਸੀਂ ਇੱਥੇ ਰੈਸਟੋ ਬਾਰ ਬਣਾਉਣ ਲੱਗਿਆ, ਕੁਝ ਵੀ ਕਾਰੋਬਾਰ ਕਰਾਂਗੇ, ਠੀਕ ਹੈ। ਤੁਸੀਂ ਜੋ ਕਾਰਵਾਈ ਬਣਦੀ ਹੈ ਕਾਨੂੰਨੀ ਤੁਸੀਂ ਕਰ ਲਓ, ਜੋ ਅਸੀਂ ਕਰਨੀ ਅਸੀਂ ਕਰ ਲਾਂਗੇ, ਰਾਈਟ। ਅਸੀਂ ਇਹ ਜਿਹੜਾ ਕਰੋੜਾਂ ਰੁਪਈਆ ਲੈ ਕੇ ਤੁਸੀਂ ਹਜਮ ਕਰਕੇ ਗੁੜਗਾਉਂ ਬੈਠੇ ਹੋ, ਉਹ ਸੌਰੀ, ਇਹ ਚੀਜ਼ਾਂ ਨਹੀਂ ਚੱਲਣੀਆਂ। ਕਾਈਂਡਲੀ ਇਹਨੂੰ ਤੁਹਾਨੂੰ ਕਰਨਾ ਪਏਗਾ, ਅਦਰਵਾਈਜ਼ ਮੈਂ ਇਹਨੂੰ ਸੀਲ ਕਰਾਵਾਂਗਾ। ਸੀਲ ਕਰਾ ਕੇ ਫਿਰ ਜੋ ਵੀ ਕਾਰਵਾਈ ਹੋਗੀ ਦੇਖਾਂਗੇ ਕੀ ਕਰਨਾ। ਇਹ ਹੁਣ ਤੁਹਾਨੂੰ ਕਲੀਅਰ ਜੀ ਗੱਲ ਹੈਗੀ, ਇਹਨੂੰ ਤੁਸੀਂ ਆਪਣੀ ਭਾਸ਼ਾ 'ਚ ਇਹਨੂੰ ਕਿੱਦਾਂ ਲੈਂਦੇ ਹੋ ਤੁਹਾਨੂੰ ਪਤਾ ਹੋਊਗਾ, ਕਿਉਂਕਿ ਪੰਜਾਬੀਆਂ ਨਾਲ ਵਿਆਹ ਤੁਹਾਡਾ ਮੇਰਾ ਪਹਿਲੀ ਵਾਰ ਪਿਆ ਸ਼ਾਇਦ। ਨਹੀਂ ਤੁਸੀਂ ਦੇਖੋ 2 ਸਾਲ ਤੋਂ 2.5 ਸਾਲ ਤੋਂ ਬੱਚਿਆਂ ਨੂੰ ਤੁਸੀਂ ਖਰਾਬ ਕਰ ਰਹੇ ਹੋ। ਮੰਨ ਲਿਆ ਇੱਕ ਉਹਨਾਂ ਤੋਂ ਕੋਈ ਤੁਹਾਡਾ ਚਾਂਸ ਮਿਸ ਹੋ ਗਿਆ ਜਾਂ ਖਰਾਬ ਹੋ ਗਿਆ, ਸੈਕੰਡ, ਥਰਡ, ਫੋਰਥ, ਫਰਵਰੀ ਦੇ ਵਿੱਚ ਵੀ ਬੱਚੇ ਬਾਹਰ ਭੇਜੇ ਜਾਂਦੇ ਨੇ, ਸਪਟੰਬਰ ਵਿੱਚ ਵੀ ਭੇਜੇ ਜਾਂਦੇ ਨੇ, 3 ਐਪੀਸੋਡ ਜੁਲਾਈ 'ਚ ਵੀ ਭੇਜੇ ਜਾਂਦੇ, 3 ਹੁੰਦੇ ਨੇ ਯਾਰ ਸਮੈਸਟਰ। ਜੇ ਸਾਲ 3 ਦਾ ਵਿੱਚ ਤੁਸੀਂ ਲਾ ਲਓ, 3 ਸਾਲਾਂ ਦੇ ਵਿੱਚ ਕਿੰਨੇ ਬਣ ਗਏ? 9 ਸਮੈਸਟਰ ਦੀ ਤੁਸੀਂ ਬੱਚੇ ਨੂੰ ਭੇਜ ਸਕੇ, ਤੇ ਹੁਣ ਤੁਸੀਂ ਕੀ ਭੇਜ ਦਿਓਗੇ ਮੈਨੂੰ ਦੱਸਿਓ। ਸਰ ਅਸੀਂ ਨਹੀਂ ਭੇਜ ਸਕਦੇ। ਨਹੀਂ ਤੁਸੀਂ ਇੱਕ ਗੱਲ ਸੁਣੋ, ਮੇਰੀ ਗੱਲ ਦਾ ਧਿਆਨ ਨਾਲ ਜਵਾਬ ਦਿਓ। ਤੁਸੀਂ ਇਹ ਕਾਰੋਬਾਰ ਕਿਸ ਚੀਜ਼ ਦਾ ਖੋਲਿਆ? ਮੈਨੂੰ ਲੈਟ ਦੈਮ ਨੋ, ਬਈ ਇਹ ਦੱਸੋ ਮੈਨੂੰ ਕੀ ਹੈ IDP ਇੰਡੀਆ, ਇਹ ਉਹ ਜੋ ਵੀ ਤੁਹਾਡਾ ਹੈਗਾ, ਇਹਦਾ ਮਤਲਬ ਕੀ ਹੈ? ਇੱਥੇ ਤੁਸੀਂ ਕੀ ਕਰਦੇ ਹੋ? ਸਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਹਾਂ। ਅਸੀਂ 5 ਕੰਟਰੀਆਂ ਦੇ 6 ਕੰਟਰੀਆਂ 'ਚ ਬੱਚੇ ਜਾਂਚ 'ਚ ਮਦਦ ਕਰਦੇ ਹਾਂ। ਅਸੀਂ ਬੱਚਿਆਂ ਨੂੰ ਦੱਸਦੇ ਹਾਂ ਕਿ ਬੱਚਿਆਂ ਦਾ ਸਕੋਰ ਦੇ ਹਿਸਾਬ ਨਾਲ ਉਹਨਾਂ ਨੂੰ ਕਿਹੜੀ ਕਾਲਜ। ਬ్రో ਗੱਲ ਛੱਡੋ ਪਰੇ, ਮੇਰੀ ਗੱਲ ਸੁਣੋ, ਮੇਰੀ ਅਰੋੜਾ ਸਾਹਿਬ ਗੱਲ ਸੁਣੋ। ਮੈਂ ਆਪਣੇ ਵੱਲੋਂ FIR ਲੌਂਚ ਕਰਾਉਂਗਾ, ਮੈਂ ਆਪਣੇ ਵੱਲੋਂ, ਨਾਟ ਬੱਚਿਆਂ ਵੱਲੋਂ। ਇਹਦਾ ਪਾਰਟੀ ਮੈਂ ਡਾਇਰੈਕਟ ਬਣੂੰਗਾ, ਜੋ ਮਰਜ਼ੀ ਹੋ ਜਾਵੇ, ਰਾਈਟ। ਤੇ ਕਾਈਂਡਲੀ ਮੈਂ ਨਹੀਂ ਚਾਹੁੰਦਾ ਮੈਂ ਤੁਹਾਡੇ ਨਾਲ ਵੀ ਧੱਕਾ ਕਰਾਂ। ਜੇ ਆਪਾਂ ਇਮਾਨਦਾਰੀ ਨਾਲ ਭਾਈਚਾਰਾ ਸਮਝ ਕੇ ਇਹਨਾਂ ਬੱਚਿਆਂ ਦੀ ਐਡਜਸਟਮੈਂਟ ਜਾਂ ਜੋ ਵੀ ਇਹਨਾਂ ਦਾ ਕਰਨਾ ਗ੍ਰੇਸਫੁਲ ਵੇ ਨਾਲ, ਜਿਹਦਾ ਫਰੂਟਫੁਲ ਰਿਜ਼ਲਟ ਹੋਵੇ, ਦੈਨ ਆਪਾਂ ਟਾਕ ਕਰ ਸਕਦੇ। ਅਦਰਵਾਈਜ਼ ਮੇਰੀ ਕੋਈ ਟਾਕ ਨਹੀਂ ਹੋਏਗੀ ਤੁਹਾਡੇ ਨਾਲ। ਮੈਂ ਲੋਲੀਪੌਪ ਨਾ ਬੱਚਿਆਂ ਨੂੰ ਦੇਣੇ ਆ, ਨਾ ਮੈਂ ਇੱਥੇ ਪੋਲਿਟਿਕਸ ਕਰਨਾ ਆ। ਇੱਥੇ ਬੱਚਿਆਂ ਦੇ ਫਿਊਚਰ ਦਾ ਸਵਾਲ ਆ। ਜੇ IDP ਨੇ ਮੈਂ ਪੈਸੇ ਲਏ ਨਹੀਂ, ਮੈਂ ਪੈਸੇ ਦਿਆਂਗਾ ਨਹੀਂ ਫਿਰ ਦੇਖੋ, ਨਹੀਂ ਤੁਸੀਂ ਲਏ ਨਹੀਂ, ਇਹ ਆਪ ਜਾ ਕੇ ਦੇ ਆਏ ਉਹਨਾਂ ਨੂੰ। ਤੁਸੀਂ ਕਿਹਾ ਤੁਹਾਡਾ ਵਿੱਚ ਹੱਥ ਆ, ਤੁਹਾਡੇ ਰਿਕਮੈਂਡੇਸ਼ਨ ਤੇ ਗਏ ਆ ਨਾ ਕਮਿਸ਼ਨ ਵੀ ਤੁਹਾਨੂੰ। ਤੁਸੀਂ ਇੱਥੇ ਕੋਈ ਲੋਕ ਸੇਵਾ ਥੋੜੀ ਕਰਦੇ ਹੋ। ਇੱਕ ਮਿੰਟ ਅਰੋੜਾ ਸਾਹਿਬ, ਤੁਸੀਂ ਲੋਕ ਸੇਵਾ ਕਰਦੇ ਹੋ, ਜਿਹੜੇ AC ਲਾਏ ਨੇ ਤੁਸੀਂ, ਬਾਹਰ ਤਾਮਝਾਮ ਲਾਇਆ, ਤੇ ਇਹਨਾਂ ਦੇ ਬੱਚਿਆਂ ਦੀ ਕਮਿਸ਼ਨਾਂ ਦੇ ਉੱਤੇ ਤੁਹਾਡਾ ਸਿਸਟਮ ਚੱਲਦਾ। ਉਹ ਪੈਸਾ ਕਿੱਥੇ ਜਾਂਦਾ ਦੱਸੋ? ਇਹਨਾਂ ਤੋਂ ਲੈ ਕੇ ਤੁਸੀਂ ਅੱਗੇ ਦਿੰਦੇ ਹੋ ਆਪਦੀ ਜੋ ਵੀ ਤੁਹਾਡਾ ਸਿਸਟਮ ਹੁੰਦਾ ਵਿੱਚ। ਬਾਕੀ ਏਜੰਟਾਂ ਨੇ ਵੀ ਮੋੜੇ ਆ, ਤੇ ਬਾਕੀ ਏਜੰਟਾਂ ਨੇ ਮੋੜੇ ਤਾਂ ਤੁਹਾਨੂੰ ਕੀ ਪ੍ਰੋਬਲਮ ਆ? ਇਹ ਸਭ ਤੋਂ ਵੱਡੀ ਕੰਪਨੀ ਹੈ। ਦੇਖੋ ਅੱਜ ਤਾਂ ਮੈਂ ਆਇਆ ਕੱਲਾ, ਸੁਣ ਲਓ ਮੇਰੀ ਗੱਲ, ਅੱਜ ਆਇਆ ਮੈਂ ਕੱਲਾ ਬੱਚਿਆਂ ਦੇ ਨਾਲ। ਕੱਲ ਨੂੰ ਮੈਂ ਇੱਥੇ ਆਪ ਬੈਠੂੰਗਾ ਵਿਦ ਪ੍ਰੈਸ, ਵਿਦ ਸਾਰੇ ਸੋਸ਼ਲ ਮੀਡੀਆ, ਸਾਰੇ ਇੱਥੇ ਹੋਣਗੇ, ਪੁਲਿਸ ਆਫੀਸਰ ਵੀ, DC ਸਾਹਿਬ ਵੀ, ਮੈਂ ਇੱਥੇ ਕਮਿਸ਼ਨਰ ਸਾਹਿਬ ਵੀ ਇੱਥੇ ਹੋਣਗੇ, ਸਾਰੇ ਹੋਣਗੇ। ਕਹਿੰਦਾ ਮਤਲਬ ਫੈਸਲਾ ਟੇਬਲ ਤੇ, ਹੁਣ ਬਾਹਰ ਸੜਕ ਤੇ ਬੈਠ ਕੇ ਫੈਸਲਾ ਹੋਏਗਾ, ਬੰਦ ਕਮਰੇ 'ਚ ਨਹੀਂ ਹੋਣਾ। ਤੁਸੀਂ ਕਾਈਂਡਲੀ ਤੁਹਾਨੂੰ 24 ਘੰਟੇ ਦੇਤੇ, ਆਪਣਾ ਵਿਚਾਰ ਲਓ, ਸੋਚ ਲਓ। ਅਦਰਵਾਈਜ਼ ਆਪਣਾ ਪੜਿਆ ਤੁਸੀਂ ਆਪ ਦੇਖਣਾ ਵੀ ਤੁਸੀਂ ਘਾਟੇ ਜਾਣਾ ਕਿ ਵੱਧਦੇ ਜਾਣਾ। ਧੰਨਵਾਦ, ਬੰਦ ਕਰੋ ਜੀ। ਧੰਨਵਾਦ ਸਰ। पंडित जी मैं आ गए, बच्चे जा रहे हैं, आ रहा हूँ आ रहा हूँ सर, बस आ गए। ਥੈਂਕ ਯੂ ਧੰਨਵਾਦ ਸਰ, ਬਹੁਤ ਸੱਚੀ। सुन लो पढ़ाई के दुखी तो होगा। ਠੀਕ ਹੈ ਜੀ, ਧੰਨਵਾਦ ਜੀ।
ਲੜਾਈ ਨਾਲ ਲੜਿਓ। ਨਾਲ ਆ ਜੀ, ਆਪਾਂ ਤਾਂ ਇੱਥੇ ਸੌਣ ਨੂੰ ਵੀ ਤਿਆਰ ਆ, ਰਾਤ ਪੂਰੇ ਬੈਠਣ ਨੂੰ ਤਿਆਰ ਆ ਜੀ। ਕਿਉਂਕਿ ਜ਼ਿੰਦਗੀਆਂ ਬਚਾ ਰਹੇ ਸਰ। 24 ਘੰਟੇ ਤੋਂ ਦਿੱਤੇ, ਕੱਲ ਨੂੰ ਆਪਾਂ ਫੇਰ ਆ ਰਹੇ ਭਾਈ ਸਾਹਿਬ, ਕੱਲ ਨੂੰ ਕੁਛ ਹੋਰ ਨਜ਼ਾਰੇ ਨਾਲ ਆਵਾਂਗੇ। ਤੁਸੀਂ ਪੂਰੀ ਗੱਲ ਕੀਤੀ ਆਪਾਂ ਅੱਗੇ ਗੱਲ ਸਮਝ ਲੈਂਦੇ ਬਸ ਇਹਨੂੰ ਦੇਖੋ ਜਦ ਕੈਨਮ ਨੇ ਹੈਲਪ ਕਰਤੀ ਤੁਹਾਡੇ ਲਈ ਕਿੱਡੀ ਗੱਲ ਹੈ ਆਪਾਂ ਇੱਕ ਦੋ ਏਜੰਟਾਂ ਦੀ ਮੁਰਮਤ ਚ ਉਹਨਾਂ ਕੋਲ ਜਾਣਾ। ਤੁਸੀਂ ਜਾਓ, ਕੋਈ ਗੱਲ ਨਹੀਂ। ਵੀਡੀਓ ਦਿਖਾ ਦਾਂਗੇ ਸਾਨੂੰ। ਤਾਂ ਤੁਸੀਂ ਜਿਸ ਤਰ੍ਹਾਂ ਦੇਖਿਆ, ਸਾਫ਼ ਤੌਰ ਤੇ ਸੁਣਿਆ ਕਿ ਵਿਧਾਇਕ ਸਾਹਿਬ ਸਿੱਧੇ ਤੌਰ ਤੇ ਟਰੈਵਲ ਏਜੰਟ ਨੂੰ ਕਹਿ ਰਹੇ ਨੇ ਕਿ ਇਹਨਾਂ ਵਿਦਿਆਰਥੀਆਂ ਦੇ ਪੈਸੇ ਵਾਪਸ ਕੀਤੇ ਜਾਣ ਜਾਂ ਇਹਨਾਂ ਦਾ ਵੀਜ਼ਾ ਲਗਵਾ ਕੇ ਦਿੱਤਾ ਜਾਵੇ। ਇਹੀ ਹੁੰਦਾ ਇੱਕ ਐਮਐਲਏ ਜਾਂ ਇੱਕ ਜਨਤਾ ਦੇ ਸੇਵਕ ਦਾ ਫਰਜ਼। ਜਨਤਾ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਸੰਬੰਧੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਲਾਜ਼ਮੀ ਹੋ ਜਾਂਦੀਆਂ ਨੇ। ਜਦੋਂ ਕਿ ਆਮ ਲੋਕਾਂ ਦੇ ਹੱਥ ਵੱਸ ਕੁਝ ਨਹੀਂ ਹੁੰਦਾ ਤਾਂ ਉਹਨਾਂ ਦੀ ਫਰਿਆਦ ਜਨਤਾ ਦੇ ਸੇਵਕ ਨੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਸੁਣਨੀ ਚਾਹੀਦੀ ਹੈ। ਸ਼ਲਾਘਾ ਹਰ ਕੋਈ ਕਰ ਰਿਹਾ ਹੈ ਇਸ ਵਿਧਾਇਕ ਵੱਲੋਂ ਕੀਤੇ ਹੋਏ ਕਾਰਜ ਦੀ, ਪਰ ਸਵਾਲ ਇਹ ਖੜਾ ਹੁੰਦਾ ਕਿ ਬਾਕੀ ਵਿਧਾਇਕ ਵੀ ਇਹਨਾਂ ਪੂਰਨਿਆਂ ਦੇ ਉੱਪਰ ਚੱਲਣਗੇ ਕਿ ਹੋਰ ਵਿਧਾਇਕ ਵੀ ਜਿਹੜੇ ਇਹਨਾਂ ਦੁਆਰਾ ਕੀਤੇ ਹੋਏ ਕੰਮ ਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਅਪਣਾਉਣਗੇ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ। ਆਪ ਵਿਧਾਇਕ ਪਹੁੰਚਿਆ ਲੋਕਾਂ ਦੇ ਪੈਸੇ ਵਾਪਸ ਕਰਾਉਣ ਲਈ ਇਮੀਗ੍ਰੇਸ਼ਨ ਦਫ਼ਤਰ। ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ ਤੇ ਭੇਜਾਂਗੇ। ਟਰੈਵਲ ਏਜੰਟ ਕਰ ਰਿਹਾ ਸੀ ਵਿਦਿਆਰਥੀ ਵੀਜ਼ੇ ਲਈ ਵਿਦਿਆਰਥੀਆਂ ਨੂੰ ਪਰੇਸ਼ਾਨ। ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ। ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ, ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ, ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ, ਜ਼ਿੰਦਗੀ ਵੀ ਖਰਾਬ ਕਰਤੀ। ਆਪ ਵਿਧਾਇਕ ਵੱਲੋਂ ਵਿਦਿਆਰਥੀਆਂ ਨੂੰ ਪੈਸੇ ਵਾਪਸ ਕਰਾਉਣ ਦਾ ਦਿੱਤਾ ਭਰੋਸਾ। ਫਿਰ ਸਰ ਇਦਾਂ ਹੈਗਾ, ਜਿਹੜੀ ਇਹ ਜਗ੍ਹਾ ਤੇ ਹੈਗੇ ਆ, ਇਹ ਜਗ੍ਹਾ ਹੁਣ ਸਾਡੇ ਕੋਲ ਹੈਗੀ ਆ, ਠੀਕ ਹੈ, ਸੁਣੋ ਮੇਰੀ ਗੱਲ, ਸਤੰਬਰ ਤੱਕ ਸਾਡੇ ਕੋਲ ਰਹੇਗੀ। ਜੇ ਸਾਡੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਤਾਂ ਅਸੀਂ ਤੁਹਾਡੀ ਜਗ੍ਹਾ ਛੱਡ ਦਾਂਗੇ। ਉਮੀਦ ਹੈ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੋਜ਼ ਟੀਵੀ ਆਸਟ੍ਰੇਲੀਆ ਤੇ ਮੈਂ ਹਾਂ ਗੁਰਿਕਬਾਲ ਸਿੰਘ। ਪੰਜਾਬ ਦੇ ਵਿੱਚ ਸੱਤਾ ਪਰਿਵਰਤਨ ਹੋਣ ਦੇ ਨਾਲ ਕਾਫੀ ਕੁਝ ਬਦਲਿਆ ਨਜ਼ਰ ਆ ਰਿਹਾ ਹੈ। ਹੁਣ ਪਿਛਲੇ ਦਿਨੀ ਲੁਧਿਆਣਾ ਤੋਂ ਆਪ ਦੇ ਵਿਧਾਇਕ ਸਿੱਧੇ ਇੱਕ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਜਾਂਦੇ ਆ, ਇੱਕ ਟਰੈਵਲ ਏਜੰਟ ਦੇ ਦਫ਼ਤਰ ਦੇ ਵਿੱਚ ਜਾਂਦੇ ਆ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਨੂੰ ਪਰੇਸ਼ਾਨ ਕਰ ਰਿਹਾ ਸੀ। ਇਸ ਟਰੈਵਲ ਏਜੰਟ ਵੱਲੋਂ ਲੱਖਾਂ ਰੁਪਏ ਫੀਸਾਂ ਦੇ ਰੂਪ ਦੇ ਵਿੱਚ ਵਿਦਿਆਰਥੀਆਂ ਤੋਂ ਲੈ ਲਏ ਸਨ, ਜਦੋਂ ਕਿ ਪਿਛਲੇ 2 ਸਾਲ ਤੋਂ ਵੀਜ਼ਾ ਨਹੀਂ ਲਗਵਾਇਆ ਸੀ, ਜਿਸ ਕਾਰਨ ਇਹ ਵਿਦਿਆਰਥੀਆਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਤੱਕ ਪਹੁੰਚ ਕੀਤੀ ਤਾਂ ਵਿਧਾਇਕ ਸਾਹਿਬ ਖੁਦ ਹੀ ਪਹੁੰਚ ਗਏ ਟਰੈਵਲ ਏਜੰਟ ਦੇ ਦਫ਼ਤਰ। ਟਰੈਵਲ ਏਜੰਟ ਨੂੰ ਨੈਤਿਕਤਾ ਦਾ ਪਾਠ ਪੜ੍ਹਾਇਆ ਤੇ ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਅਗਰ ਇਹਨਾਂ ਵਿਦਿਆਰਥੀਆਂ ਦਾ ਵੀਜ਼ਾ ਨਾ ਲਗਵਾਇਆ ਜਾਂ ਇਹਨਾਂ ਦੇ ਪੈਸੇ ਵਾਪਸ ਨਾ ਕੀਤੇ ਤਾਂ ਅਸੀਂ ਤੁਹਾਡੇ ਦਫ਼ਤਰ ਦੇ ਉੱਪਰ ਹੀ ਕਬਜ਼ਾ ਕਰ ਲੈਣਾ ਤੇ ਇਹ ਵਿਦਿਆਰਥੀ ਆਪਣਾ ਕੋਈ ਕਾਰੋਬਾਰ ਇਸੇ ਦਫ਼ਤਰ ਦੇ ਵਿੱਚ ਸ਼ੁਰੂ ਕਰ ਲੈਣਗੇ। ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ, ਕਿਸ ਤਰੀਕੇ ਨਾਲ ਵਿਧਾਇਕ ਸਾਹਿਬ ਵੱਲੋਂ ਜਿਹੜਾ ਟਰੈਵਲ ਏਜੰਟ ਨੂੰ ਵੀਡੀਓ ਕਾਲ ਰਾਹੀਂ ਗੱਲਬਾਤ ਕਰਕੇ ਇਹ ਸਾਰਾ ਕੁਝ ਕਿਹਾ ਗਿਆ। ਸਤਿ ਸ਼੍ਰੀ ਅਕਾਲ ਜੀ। ਆ ਜਿਹੜੇ ਬੱਚੇ ਖੜੇ ਇਹਨਾਂ ਦਾ ਆਪਾਂ ਕੀ ਕਰਨਾ ਦੋਸਤ? ਸਰ ਅਸੀਂ ਇਹਨਾਂ ਲਈ ਕੈਨੇਡਾ ਬੜੇ ਜਾਣਾ ਚਾਹੁੰਦੇ ਸੀ, ਕੈਨੇਡਾ ਦਾ ਪ੍ਰਾਈਜ਼ ਅਰੇਂਜਮੈਂਟ ਕਰ ਲਿਆ। ਹਾਂਜੀ, ਕਾਰਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦੁਬਾਰਾ ਜੋ ਕੈਨੇਡਾ ਜਾ ਕੇ ਆਪਣੀ ਪੜ੍ਹਾਈ ਦੁਬਾਰਾ ਸਟਾਰਟ ਕਰ ਸਕਣ। ਕਦੋਂ? 2 ਸਾਲ ਤਾਂ ਇਹਨਾਂ ਨੂੰ ਹੋ ਗਏ ਬੱਚਿਆਂ ਨੂੰ। ਅਸੀਂ ਸਰ ਕਿੰਨੀ ਦੇਰ ਹੋ ਗਈ? 2.5 ਸਾਲ ਹੋ ਗਏ। 2.5 ਸਾਲ ਹੋ ਗਏ ਨੇ। ਇੰਨੀ ਦੇਰ ਚ ਬੱਚਾ ਨਾ ਡਿਗਰੀ ਡਿਪਲੋਮਾ ਕਰਕੇ ਵਾਪਸ ਆ ਜਾਂਦਾ ਸਾਹਿਬ। ਵਿੱਚ ਜਿਹੜਾ ਗੈਪ ਪੈਸੇ ਕਰਜ਼ਾ ਚੱਕ ਕੇ ਇਹਨਾਂ ਨੇ ਤੁਹਾਨੂੰ ਦਿੱਤੇ ਨੇ। ਸਰ ਜਿਹੜੇ ਕਾਲਜ ਬੱਚੇ ਨੇ ਉਹ ਕੈਨੇਡਾ ਸਰਕਾਰ ਦੇ ਅਪਰੂਵ ਕਾਲਜ ਸੀ, ਉਹ ਕਾਲਜਿਸ ਨੇ ਆਪਣੇ ਆਪ ਨੂੰ ਦਿਵਾਲੀਆ ਡਿਕਲੇਅਰ ਕਰਤਾ ਹੈ ਤੇ ਹੁਣ ਅਸੀਂ ਇਹਨਾਂ ਨੂੰ ਹੋਰ ਅੱਛੇ ਸਰਕਾਰੀ ਕਾਲਜ ਵਿੱਚ ਭੇਜਣ ਦਾ ਇੰਤਜ਼ਾਮ ਕਰ ਰਹੇ ਹਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਪੋਜ਼ ਕੀ ਗਾਰੰਟੀ ਲੈਣੋ ਵੀ ਕਿੰਨੀ ਦੇਰ ਤੱਕ ਹੈ ਤੁਸੀਂ ਬੱਚਿਆਂ ਨੂੰ ਬਾਹਰ ਭੇਜੋਗੇ? ਸਰ ਅਸੀਂ ਜਿਹੜੀ ਅਗਲੀ ਟੇਕ ਹੈ ਸਤੰਬਰ ਦੇ ਵਿੱਚ ਹੈ, ਅਸੀਂ ਸਤੰਬਰ ਦੀ ਟੇਕ 'ਚ ਭੇਜਾਂਗੇ। ਇਨ ਕੇਸ ਜੇ ਫਿਰ ਵੀ ਬੱਚਿਆਂ ਦੇ ਵੀਜ਼ੇ ਰਿਫਿਊਜ਼ ਹੁੰਦੇ ਆ ਦੈਨ ਕੀ ਕਰੋਗੇ ਫਿਰ? ਸਰ ਅਸੀਂ ਦੇਖਾਂਗੇ ਉਹਦਾ
ਇਸ ਵੇਲੇ ਤੇ ਦੇਖੋ ਸਰ ਅਸੀਂ ਨਾ ਜਦੋਂ ਇਹਨਾਂ ਨੇ ਪਿਛਲੀ ਵਾਰ ਨਹੀਂ ਦੇਖ ਤਾਂ ਤੁਸੀਂ ਬ੍ਰਦਰ 3 ਸਾਲ ਤੋਂ ਰਹੇ ਹੋ ਗੱਲ ਤਾਂ ਆਪਾਂ ਇਨਸਟੈਂਟਲੀ ਕਰੀਏ ਇਹਨੂੰ ਮੈਂ ਫਾਈਨਲ ਕਰਨ ਆਇਆ ਐਪੀਸੋਡ ਨੂੰ ਇਹਨੂੰ ਆਪਾਂ ਨਾ ਤਾਂ ਪਾਰਟਲੀ ਐਪੀਸੋਡ ਲੈਣੇ ਇਹਨੂੰ ਮੈਂ ਫਾਈਨਲ ਅੱਜ ਕਰਕੇ ਜਾਣਾ ਇੱਥੋਂ ਰਾਈਟ ਕਿਉਂਕਿ ਦੇਖੋ ਜਦੋਂ ਇਹਨਾਂ ਨੇ ਕਰਜ਼ਾ ਚੱਕ ਕੇ ਮਾਂ-ਬਾਪਾਂ ਨੇ ਕਿੱਦਾਂ ਤੁਹਾਨੂੰ ਪੈਸੇ ਦਿੱਤੇ ਨੇ ਤੁਹਾਡੇ ਥਰੂ ਹੀ ਗਿਆ ਨਾ ਇਹ ਤਾਂ ਨਹੀਂ ਸੀ ਜਾਣਦੇ ਕੈਨੇਡੀਅਨ ਕਿਹੜਾ ਬੈਂਕ ਆ ਤੇ ਕਿਹੜਾ ਕਾਲਜ ਆ ਜਾਂ ਕੀ ਆ ਤੁਸੀਂ ਸਾਰਾ ਕੁਝ ਮੀਡੀਆ ਯੂ ਆਰ ਦਾ ਮੀਡੀਏਟਰ ਰਾਈਟ ਤੁਸੀਂ ਆਪਣੀ ਵਿੱਚੋਂ ਫੀਸ ਲਈ ਆ ਜੋ ਵੀ ਤੁਹਾਡਾ ਸਿਸਟਮ ਹੁੰਦਾ ਪਰ ਆਪਾਂ ਜੇ 2 ਸਾਲ ਤੋਂ ਇਹਨਾਂ ਬੱਚਿਆਂ ਨੂੰ ਮਗਰ ਹੀ ਲਾਈ ਰੱਖਾਂਗੇ ਜਿਨ੍ਹਾਂ ਦਾ ਗੈਪ ਵੀ ਪੈ ਗਿਆ ਫਿਊਚਰ ਵੀ ਖਰਾਬ ਹੋ ਗਿਆ ਸਰ ਇੱਕ ਮਿੰਟ ਮੇਰੀ ਸਰ ਪੈਂਟਿੰਗ ਕਰ ਸਕਦਾ ਹਾਂਜੀ ਹੁਣ ਅਸੀਂ ਕੋਈ ਨਾਰਾ ਜਾਂ ਮਗਰ ਲੱਗ ਨਹੀਂ ਸਕਦੇ ਹਾਂ। ਤੁਹਾਨੂੰ ਅਸੀਂ ਜੋ ਨਾ ਤੁਹਾਨੂੰ ਸਾਡੀ ਕੰਪਨੀ ਦੀ ਜਿਹੜੀ ਆਫੀਸ਼ੀਅਲ ਸਟੇਟਮੈਂਟ ਹੈ ਤੁਹਾਨੂੰ ਫੜਾ ਰਹੇ ਨੇ ਹਾਂ। ਆਊਟ ਦੇ ਦਿੰਦੇ ਹਾਂ। ਆ ਉਹਦੇ ਵਿੱਚ ਬੜਾ ਕਲੀਅਰ ਕੱਟ ਲਿਖਿਆ ਹੋਇਆ ਹੈ ਕਿ ਅਸੀਂ ਬੱਚਿਆਂ ਨੂੰ ਬਿਨਾਂ 1 ਰੁਪਿਆ ਖਰਚੇ ਦੁਬਾਰਾ ਤੋਂ ਇਹਨਾਂ ਦਾ ਕੈਨੇਡਾ ਭੇਜਣ ਦੀ ਪੂਰੀ ਤਿਆਰੀ ਕਰਾਂਗੇ ਹਾਂ। ਠੀਕ ਹੈ ਪੂਰੀ ਅਸੀਂ ਇਹਨਾਂ ਨੂੰ ਜੋ ਵੀ ਮਤਲਬ ਸਪੋਰਟ ਚਾਹੀਦੀ ਹੋਵੇਗੀ ਉਹਦੇ ਕਿੰਨਾ 101% ਸਪੋਰਟ ਹਾਂ। ਅਸੀਂ ਇਹਨਾਂ ਨੂੰ ਸਤੰਬਰ ਦੇ ਵਿੱਚ ਇੱਕ ਵਾਰੀ ਦੁਬਾਰਾ ਕੋਸ਼ਿਸ਼ ਕਰਦੇ ਹਾਂ ਕਿ ਕੈਨੇਡਾ ਚਲੇ ਜਾਣ ਅਸੀਂ ਵਧੀਆ ਕਾਲਜ ਦੇ ਨਾਲ ਟਾਈ ਅਪ ਕੀਤਾ ਹੈ। ਹਾਂ। ਠੀਕ ਹੈ ਇਹਨਾਂ ਦਾ ਮੇਨ ਮਕਸਦ ਸੀਗਾ ਤੇ ਚੰਗੀ ਪੜ੍ਹਾਈ ਲੈਣਾ ਪਰ ਕੈਨੇਡਾ ਦੇ ਵਿੱਚ ਜਾ ਕੇ ਇੰਡੀਆ ਦਾ ਬੱਚਿਆਂ ਦਾ ਹੋਵੇਗਾ ਕਿ ਕੈਨੇਡਾ ਜੇ ਆਪਾਂ ਸੈਟਲ ਹੋਣਾ ਹੈ ਕਈ ਬੱਚਿਆਂ ਦਾ ਹੋਵੇਗਾ ਕਿ ਪੜ੍ਹ ਕੇ ਇੰਡੀਆ 'ਚ ਵਾਪਸ ਆਣਾ ਹੈ ਤੇ ਅਸੀਂ ਇਹਨਾਂ ਲਈ ਬਹੁਤ ਅੱਛੇ ਕਾਲਜ ਦੇ ਵਿੱਚ ਅਰੇਂਜਮੈਂਟ ਉਹ ਤਾਂ ਤੁਸੀਂ 2 ਸਾਲ ਤੋਂ ਬਹੁਤ ਅੱਛਾ ਕਰ ਹੀ ਰਹੇ ਹੋ ਬਹੁਤ ਅੱਛੇ ਕੋਰਸ ਵੀ ਕਰਾਤੇ ਇਹਨਾਂ ਬੱਚਿਆਂ ਨੂੰ ਬਹੁਤ ਇਹਨਾਂ ਨੂੰ ਵਧੀਆ ਧੱਕੇ ਵੀ ਖਵਾਤੇ ਜ਼ਿੰਦਗੀ ਵੀ ਖਰਾਬ ਕਰਤੀ ਇਹਨਾਂ ਨੂੰ ਕਰਜ਼ਾਈ ਵੀ ਕਰਤਾ ਬੱਚਿਆਂ ਦਾ ਫਿਊਚਰ ਵੀ ਖਰਾਬ ਕਰਤਾ ਇਸ ਤੋਂ ਵਧੀਆ ਹੋਰ ਤੁਸੀਂ ਕੀ ਫਿਊਚਰ ਦੇ ਸਕਦੇ ਹੋ ਸਾਡੇ ਬੱਚਿਆਂ ਨੂੰ ਨਹੀਂ ਦੇਖੋ ਮੇਰੀ ਦੋਸਤ ਮੇਰੀ ਗੱਲ ਸੁਣ ਤੁਹਾਡੇ ਕੋਲ ਜਦੋਂ ਕੋਈ ਆਉਂਦਾ ਹੈ ਨਾ ਤਾਂ ਪਤਾ ਨਹੀਂ ਕਿੱਦਾਂ ਬੱਚੇ ਮੈਂ ਸਾਰੇ ਸਟੱਡੀ ਲੋਨ ਲੈ ਕੇ ਕਿੱਦਾਂ ਆਪਣੇ ਘਰ-ਬਾਰ ਗਿਰਵੀ ਰੱਖ ਕੇ ਮਾਂ-ਬਾਪ ਦੇ ਗਹਿਣੇ ਵੇਚ ਕੇ ਕਿਸ ਤਰੀਕੇ ਨਾਲ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਫਿਰ ਇਹ ਤੁਹਾਨੂੰ ਪੇਮੈਂਟਾਂ ਕਰਦੇ ਨੇ ਕਿਉਂਕਿ ਸਾਰੇ ਤੁਸੀਂ ਆ ਦੇਖ ਲਓ ਬੱਚਿਆਂ ਦੇ ਚਿਹਰੇ 2.5 ਸਾਲ ਹੋ ਗਏ ਸਰ ਤੋਂ ਪੇਮੈਂਟ ਅਸੀਂ ਨਹੀਂ ਲੈਂਦੇ ਨਹੀਂ ਤੁਸੀਂ ਤੁਹਾਡੇ ਥਰੂ ਤਾਂ ਗਈ ਹੈ ਨਾ ਸਰ ਮੇਰੀ ਕਾਈਂਡਲੀ ਗੱਲ ਸੁਣੋ ਨਾ ਬੱਚੇ ਤੋਂ ਅਸੀਂ ਨਹੀਂ ਪੇਮੈਂਟ ਲੈਂਦੇ ਬੱਚੇ ਸਿੱਧਾ ਕਾਲਜ ਵਿੱਚ ਪੇਮੈਂਟ ਕਰਦੇ ਆ ਔਰ ਸਾਡੇ ਅਕਾਊਂਟ ਤੇ ਆਉਂਦੀ ਨਹੀਂ ਪੇਮੈਂਟ ਬੱਚੇ ਕਾਲਜ ਦੇ ਵਿੱਚ ਪੇਮੈਂਟ ਕਰਦੇ ਆ ਆਫਟਰ ਸਿਲੈਕਟਿੰਗ ਦਾ ਕੋਰਸ ਹੁਣ ਜਿਹੜੇ ਕਾਲਜ ਨਾਲ ਅਸੀਂ ਟਾਈ ਅਪ ਕਰਦੇ ਆ ਜਿਸ ਤਰ੍ਹਾਂ ਇੰਡੀਆ ਦੇ ਵਿੱਚ UGC ਹੈ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ ਠੀਕ ਹੈ ਕਾਫੀ ਸਾਰੇ ਸਕੂਲ ਹੈ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਐਫੀਲੀਏਟਡ ਹੁੰਦੇ ਆ ਅਸੀਂ ਜਿਹੜੇ ਕਾਲਜ ਬੱਚਿਆਂ ਨੂੰ ਰਿਕਮੈਂਡ ਕਰਦੇ ਆ ਉਹ ਸਾਰੇ ਕਾਲਜ ਉੱਥੇ ਦੀ ਸਰਕਾਰ ਦੇ ਅਪਰੂਵ ਕੀਤੇ ਕਾਲਜ ਹੁੰਦੇ ਆ ਅਸੀਂ ਉਸੇ ਬੱਚਿਆਂ ਨੂੰ ਤੁਸੀਂ ਭੇਜਿਆ। ਤੁਸੀਂ ਇਹ ਗੱਲ ਨੂੰ ਮੰਨਦੇ ਹੋ ਨਾ ਰਿਕਮੈਂਡ ਤੁਸੀਂ ਕੀਤੇ ਆ ਸਰ ਕਮਿਸ਼ਨ ਤਾਂ ਵੱਡਾ ਇਹਨਾਂ ਨੂੰ ਆਉਂਦਾ ਜੀ ਅਸੀਂ ਰਿਕਮੈਂਡ ਤਾਂ ਕਰਦੇ ਸਰ ਨਹੀਂ ਇੱਕ ਮਿੰਟ ਦੋਸਤ ਜੇ ਇਹਨਾਂ ਬੱਚਿਆਂ ਤੋਂ ਨਹੀਂ ਸੀ ਸੁਪਨਾ ਆਉਂਦਾ ਨਾ ਵੀ ਫਲਾਣੇ ਕਾਲਜ 'ਚ ਫੀਸ ਜਮ੍ਹਾਂ ਕਰਾਣੀ ਆ ਉਹ ਤਾਂ ਤੁਸੀਂ ਤੁਹਾਡੀ ਰਿਕਮੈਂਡੇਸ਼ਨ ਤੋਂ ਬਾਅਦ ਚ ਇਦਾਂ ਤੁਸੀਂ ਕਿਹਾ ਤਾਂ ਹੀ ਹੋਏ ਨਾ ਪੈਸੇ ਜਮ੍ਹਾਂ ਅਸੀਂ ਇਸ ਤਰ੍ਹਾਂ ਦੇ ਬੱਚੇ ਦਾ ਨਾ ਅਸੀਂ ਪ੍ਰੋਫਾਈਲ ਬਣਾਉਂਦੇ ਹਾਂ ਕਿ ਉਹਦੇ ਆਈਲ ਸਕੋਰ ਕਿੰਨੇ ਹੈ ਯਾਰ ਮੇਰੀ ਗੱਲ ਸੁਣੋ ਇਹ ਤਾਰਾ ਰਾਣੀ ਇੱਕ ਮਿੰਟ ਕੀ ਦਾ ਤੁਹਾਡਾ ਅਰੋੜਾ ਸਾਹਿਬ ਧਿਆਨ ਨਾਲ ਮੇਰੀ ਗੱਲ ਸੁਣੋ ਅੱਛਾ ਮੇਰੀ ਇਹ ਸਬਮਿਸ਼ਨ ਸਮਝ ਲਓ ਮੇਰੀ ਵਾਰਨਿੰਗ ਸਮਝ ਲਓ ਜੋ ਮਰਜ਼ੀ